ਸਾਡਾ ਜਿਹੜਾ ਹਾਈਟੈਕ ਇਲਾਕਾ ਢਿਲਮਾ ਕਾਫੀ ਐਕਟਿਵ ਇਲਾਕਾ ਹੈਗਾ। ਇਹ ਦੁਆਬਾ ਔਰ ਮਾਝਾ ਨੂੰ ਆਪਸ ਵਿੱਚ ਜੋੜਦਾ ਹੈ ਔਰ ਬਿਆਸ ਦਰਿਆ ਦੇ ਬ੍ਰਿਜ ਦੇ ਬਿਲਕੁਲ ਨਜ਼ਦੀਕ ਹੈ। ਇਸ ਇਲਾਕੇ ਦੇ ਉੱਤੇ ਸਾਡਾ 24 ਆਰ ਜਿਹੜੀ ਚੈਕਿੰਗ ਉਹ ਹੁੰਦੀ ਰਹਿੰਦੀ ਹੈ। ਦਿਨ ਅਤੇ ਰਾਤ ਦੀਆਂ ਟੀਮਾਂ ਆਪਸ ਵਿੱਚ ਚੈਕਿੰਗ ਕਰਦੀਆਂ। ਇਸ ਇਲਾਕੇ ਦੇ ਉੱਤੇ ਸਾਨੂੰ ਕੋਡ ਆਫ ਕੰਡਕਟ ਲੱਗਣ ਤੋਂ ਬਾਅਦ ਕਾਫੀ ਅੱਛੀਆਂ ਰਿਕਵਰੀਜ਼ ਹੋਈਆਂ। ਇਸ ਤੋਂ ਪਹਿਲਾਂ ਵੀ ਚੰਗੀਆਂ ਰਿਕਵਰੀਜ਼ ਹੋਈਆਂ, ਜਿਵੇਂ 10 ਲੱਖ ਰੁਪਏ ਦੀ ਰਿਕਵਰੀ ਇੱਕ ਚੈਕਿੰਗ ਦੌਰਾਨ ਹੋਈ ਸੀ ਔਰ 7 ਲੱਖ ਰੁਪਏ ਦੀ ਰਿਕਵਰੀ ਜਿਹੜੀ ਸੀ ਉਹ ਇੱਕ ਚੈਕਿੰਗ ਦੌਰਾਨ ਹੋਈ ਸੀ, ਜਿਹਦੇ ਵਿੱਚ ਅਸੀਂ FST ਟੀਮਾਂ ਨੂੰ ਬੁਲਾ ਕੇ ਅਤੇ ਉਹਨਾਂ ਨੂੰ ਅਸੀਂ ਸੀਜ਼ ਕਰਾਇਆ ਸੀਗਾ। ਉਸ ਤੋਂ ਬਾਅਦ ਦੇਸੀ ਜਿਹੜਾ ਹੈਗਾ ਕੱਟਾ ਉਹ ਵੀ ਸਾਨੂੰ ਇਸ ਇਲਾਕੇ ਤੋਂ ਰਿਕਵਰ ਹੋਇਆ ਔਰ 4 ਜਿੰਦਾ ਕਾਰਤੂਸ ਜਿਹੜੇ ਸੀ ਤਰਨ ਤਾਰਨ ਸਾਈਡ ਦੇ ਲੋਕ ਸੀਗੇ ਉਹਨਾਂ ਨੂੰ ਅਸੀਂ ਫੜ ਕੇ ਉਹਨਾਂ ਤੋਂ ਹੋਰ ਜਿਹੜੀ ਪੁੱਛਗਿੱਛ ਕਰਕੇ ਪਰਚਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਭੇਜਿਆ ਔਰ ਕਾਫੀ ਅੱਛੀ ਜਿਹੜੀ ਡਰੱਗ ਦੀ ਰਿਕਵਰੀ ਵੀ ਇਸ ਇਲਾਕੇ ਤੋਂ ਕਾਫੀ ਅੱਛੀ ਹੋਈ ਹੈ। ਹੈਰੋਨ ਜਿਹੜੀ ਸੀ ਤਰਨ ਤਾਰਨ ਸਾਈਡ ਅੰਮ੍ਰਿਤਸਰ ਸਾਈਡ ਤੋਂ ਜੰਡਿਆਲਾ ਸਾਈਡ ਤੋਂ ਜਿਹੜੇ ਲੈ ਕੇ ਲੋਕ ਜਲੰਧਰ ਨੂੰ ਪ੍ਰਵੇਸ਼ ਕਰਦੇ ਆ ਉਹ ਸਾਡੀ ਚੈਕਿੰਗ ਦੇ ਵਿੱਚ ਕਿਤੇ ਨਾ ਕਿਤੇ ਸਾਡੇ ਆ ਜਾਂਦੇ ਨੇ। ਤੇ ਉਹਨਾਂ ਦੀ ਜੇ ਹੁਣ ਆਪਾਂ ਅਪਰੋਕਸੀਮੇਟਲੀ ਛੋਟੀ ਛੋਟੀ ਕੁਆਂਟਿਟੀ ਨੂੰ 400 ਦੇ ਗ੍ਰਾਮ ਦੇ ਕਰੀਬ ਜਿਹੜੀ ਹੈਗੀ ਹੈ ਉਹ ਅਸੀਂ ਵੱਖ ਵੱਖ ਪਰਚਿਆਂ ਦੇ ਰਾਹੀਂ ਅਸੀਂ ਜਿਹੜੀ ਰਿਕਵਰੀ ਕੀਤੀ ਹੋਈ ਹੈ ਇਹਦੇ 'ਤੇ। ਅਤੇ ਬਾਕੀ ਸਾਡਾ ਕਾਫੀ ਇਫੈਕਟਿਵ ਇਲਾਕਾ ਹੋਣ ਦੇ ਕਾਰਨ ਜਿਹੜਾ ਕ੍ਰਿਮੀਨਲ ਹੈਗਾ ਇਸ ਇਲਾਕੇ ਤੋਂ ਹੁਣ ਜ਼ਿਆਦਾ ਤੇਜ਼ ਚੈਕਿੰਗ ਔਰ ਲਗਾਤਾਰ ਚੈਕਿੰਗ ਹੋਣ ਦੇ ਬਾਵਜੂਦ ਇਸ ਇਲਾਕੇ ਤੋਂ ਜਿਹੜਾ ਹੈਗਾ ਉਹ ਕੰਨ ਪੈਂਦਾ ਹੈ, ਸੱਜੇ ਖੱਬੇ ਦੀ ਹੋ ਕੇ ਨਿਕਲਦਾ, ਕਿਉਂਕਿ ਉਹਨਾਂ ਨੂੰ ਇਹ ਡਰ ਹੈ ਕਿ ਇਹ ਇਲਾਕਾ ਜਿਹੜਾ ਬੜਾ ਸਟਰੋਂਗਲੀ ਚੈਕਿੰਗ ਕਰਦਾ ਅਤੇ ਇੱਥੇ ਬੰਦਾ ਆਣ ਕੇ ਫਸ ਜਾਂਦਾ। ਸਰ ਕੋਈ ਮੈਸੇਜ ਦੇਣਾ ਚਾਹੋ ਤੁਸੀਂ, ਹੁਣ ਕਹਿ ਸਕਦੇ ਹਾਂ ਕਿ ਫਲੈਗ ਮਾਰਚ ਵੀ ਤੁਹਾਡੇ ਵੱਲੋਂ ਕੀਤੇ ਗਏ ਹੈਗੇ ਅੱਜ, ਉਹਦੇ ਸੰਬੰਧੀ ਕੁਝ ਕਹਿਣਾ ਚਾਹੋ? ਦੇਖੋ, ਫਲੈਗ ਮਾਰਚ ਮੈਂ ਤੇ ਇਹ ਮੈਸੇਜ ਦੇਣਾ ਚਾਹੁੰਦਾ ਕਿ ਜਿਹੜੀ 1 ਜੂਨ 2024 ਨੂੰ ਜਿਹੜੀ ਲੋਕ ਸਭਾ ਹੋਣ ਜਾ ਰਹੀ ਹੈ ਪੰਜਾਬ ਦੀ ਆਖਰੀ ਫੇਸ ਹੈਗਾ ਏ, ਇਹਦੇ ਵਿੱਚ ਮੈਂ ਲੋਕਾਂ ਨੂੰ ਇੱਕ ਮੈਸੇਜ ਦਿੰਦਾ ਕਿ ਉਹ ਆਪਣਾ ਲੋਕਤੰਤਰ ਦਾ ਜਿਹੜਾ ਹੈਗਾ, ਆਪਣੀ ਜਮਹੂਰੀਅਤ ਦਾ ਜਿਹੜਾ ਹੱਕ ਦਾ ਵੋਟ ਹੈਗਾ ਉਹ ਨਿਰਵਿਘਨ ਹੋ ਕੇ ਪਾਉਣ। ਅਸੀਂ ਕਾਫੀ ਪੰਜਾਬ ਪੁਲਿਸ ਤੇ ਪੈਰਾਮਿਲਟਰੀ ਫੋਰਸ ਸਾਡੇ ਕੋਲ, BSF ਤੇ ਹੋਰ ਕਈ ਜਿਹੜੀਆਂ ਵੱਖ ਵੱਖ ਯੂਨਿਟ ਦੀਆਂ ਫੋਰਸਾਂ ਸਾਡੇ ਕੋਲ ਆਈਆਂ ਹੋਈਆਂ ਨੇ ਪੂਰੇ ਪੰਜਾਬ ਦੇ ਵਿੱਚ, ਕਪੂਰਥਲਾ 'ਚ ਵੀ ਸਾਡੇ ਕੋਲ 9 ਕੰਪਨੀਆਂ ਆ ਚੁੱਕੀਆਂ ਔਰ ਅਸੀਂ ਉਹਨੂੰ ਬਹੁਤ ਅੱਛੇ ਤਰੀਕੇ ਨਾਲ ਕੋਡਨ ਕੀਤਾ। ਦਿਨ ਰਾਤ ਦੇ ਨਾਕੇ ਸਾਡੇ ਚੱਲਦੇ ਨੇ। ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਉਹ ਆਪਣਾ ਜਿਹੜਾ ਵੋਟ ਦਾ ਅਧਿਕਾਰ ਹੈ ਨਿਰਵਿਘਨ ਹੋ ਕੇ ਬਿਲਕੁਲ ਸ਼ਾਂਤੀ ਦੇ ਨਾਲ ਵੋਟ ਪਾਉਣ, ਜਿੱਥੇ ਉਹਨਾਂ ਦਾ ਮਨ ਕਰਦਾ ਬਿਨਾਂ ਕਿਸੇ ਦਬਾਅ ਤੋਂ ਆਪਣਾ ਵੋਟ ਦਾ ਜਿਹੜਾ ਇਸਤੇਮਾਲ ਕਰਨ। ਅਸੀਂ ਬਿਲਕੁਲ ਉਹਨਾਂ ਦੀ ਸੁਰੱਖਿਆ ਦੇ ਲਈ ਔਰ ਵਧੀਆ ਫਰੀ ਐਂਡ ਫੇਅਰ ਜਿਹੜੀ ਇਲੈਕਸ਼ਨ ਦੇ ਲਈ ਅਸੀਂ ਵਚਨਬੱਧ ਹਾਂ ਔਰ ਅਸੀਂ ਜ਼ਿੰਮੇਵਾਰੀ ਦੇ ਨਾਲ ਇਸ ਜ਼ਿੰਮੇਵਾਰੀ ਨੂੰ ਨਿਭਾਵਾਂਗੇ।